ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਔਰ ਖੁਦ ਜਿਹੜਾ ਵੀ ਐਕਿਊਜ਼ਡ ਹੈ ਸਾਵਨ ਭੱਟੀ ਉਹਨੇ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਦੱਸਿਆ ਕਿ ਕੁੜੀ ਨਾਲ ਛੇੜਛਾੜ ਕਰਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਨ ਤੋਂ ਬਾਅਦ ਉਹ ਜਦ ਭੱਜਦਾ ਸੀਗਾ ਤਾਂ ਉਹਨੂੰ ਪਤਾ ਸੀ ਕਿ ਸਾਰੇ ਚੌਂਕ 'ਤੇ ਲਾਈਟ ਪੁਆਇੰਟ 'ਤੇ ਕੈਮਰੇ ਲੱਗੇ ਹੋਏ ਨੇ, ਇਸ ਕਰਕੇ ਉਹ ਲਾਈਟ ਪੁਆਇੰਟ ਤੋਂ ਨਹੀਂ ਨਿਕਲਦਾ ਸੀਗਾ, ਉਹ ਬਿਲਕੁਲ ਸਾਈਡ ਤੋਂ ਨਿਕਲਦਾ ਸੀਗਾ। ਅਸੀਂ ਮੌਜੂਦ ਹਾਂ ਜਿੱਥੇ ਜਿੱਥੇ ਇਹ ਸਾਰਾ ਕ੍ਰਾਈਮ ਸੀਨ ਹੋਇਆ, ਕਿਉਂਕਿ ਜਿਹੜਾ ਸਾਵਨ ਭੱਟੀ ਹੈ ਉਹਨੂੰ ਪਤਾ ਸੀਗਾ ਕਿ ਇਸ ਚੌਂਕ 'ਤੇ ਕੈਮਰੇ ਲੱਗੇ ਹੋਏ ਨੇ, ਇਸ ਕਰਕੇ ਚੌਂਕ 'ਤੇ ਨਾ ਹੋ ਕੇ ਬਿਲਕੁਲ ਸਾਈਡ 'ਤੇ, ਯਾਨੀ ਕਿ ਕੋਈ ਸਾਈਕਲ ਟਰੈਕ 'ਤੇ ਐਕਟਿਵਾ ਚੜਾ ਕੇ ਲੈ ਜਾਂਦਾ ਸੀ ਜਾਂ ਫਿਰ ਉਹ ਬਿਲਕੁਲ ਸਾਈਡ 'ਤੇ ਐਕਟਿਵਾ ਚੜਾ ਕੇ ਉਹ ਲੈ ਜਾਂਦਾ ਸੀਗਾ ਕਿ ਕੈਮਰੇ 'ਤੇ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਦੀ ਨਾ ਆਏ ਜਾਂ ਕੈਪਚਰ ਨਾ ਹੋ ਜਾਵੇ, ਕਿਉਂਕਿ ਉਹਨੂੰ ਪਤਾ ਸੀਗਾ ਕਿ ਜਿਸ ਤਰ੍ਹਾਂ ਦੀ ਹਰਕਤ, ਜਿਸ ਤਰ੍ਹਾਂ ਦੀ ਗੰਦੀ ਹਰਕਤ ਉਹ ਹਵਸ ਦੀ ਜਿਹੜੀ ਇਸ ਤਰ੍ਹਾਂ ਦੀ ਹਰਕਤ ਆ ਕਰ ਰਿਹਾ ਕਿ ਜੇਕਰ ਉਹ ਫੜਿਆ ਗਿਆ ਤਾਂ ਕਾਫੀ ਜਿਹੜਾ ਹੋ ਸਕਦਾ। ਔਰ ਬੜੇ ਸ਼ਾਤਿਰ ਤਰੀਕੇ ਦੇ ਨਾਲ, ਨਾ ਆਪਣੇ ਕੋਲ ਕੋਈ ਮੋਬਾਈਲ ਰੱਖਣਾ, ਨੰਬਰ ਪਲੇਟ 'ਤੇ ਪੂਰਾ ਛੁਪਾ ਕੇ ਰੱਖਣਾ, ਔਰ ਕੈਮਰੇ ਜਿੰਨੇ ਵੀ ਸੀ ਚੰਡੀਗੜ੍ਹ ਦੇ ਵਿੱਚ ਹਾਈਟੈਕ ਕੈਮਰੇ ਲੱਗੇ ਹੋਏ ਨੇ, ਔਰ ਕੈਮਰਾ ਤੋਂ ਬਚਾਵ ਕਰਦਾ ਸੀਗਾ, ਯਾਨੀ ਕਿ ਕੈਮਰੇ ਦੇ ਸਾਹਮਣੇ ਆਪਣੀ ਐਕਟਿਵਾ ਨਹੀਂ ਚਲਾਉਂਦਾ ਸੀਗਾ, ਬਿਲਕੁਲ ਸਾਈਡ 'ਤੇ ਹੋ ਕੇ ਜਾਂ ਸਾਈਕਲ ਟਰੈਕ 'ਤੇ ਲਾ ਕੇ ਉਹ ਕੈਮਰੇ ਨੂੰ ਬਸਦਾ ਸਿੱਧਾ ਆਪਣੇ ਘਰ ਨਹੀਂ ਜਾਂਦਾ ਸੀਗਾ। ਸੈਕਟਰ 49 ਦਾ ਰਹਿਣ ਵਾਲਾ, ਆਪਣੇ ਘਰ ਨਹੀਂ ਜਾਂਦਾ ਸੀਗਾ, ਸਿੱਧਾ ਮੋਹਾਲੀ ਜਾਂਦਾ ਸੀਗਾ। ਮੋਹਾਲੀ ਥੋੜ੍ਹੀ ਦੇਰ ਘੁੰਮ ਕੇ ਉਸ ਤੋਂ ਬਾਅਦ ਘੰਟਾ ਦੇਰ ਲਾ ਕੇ ਉਸ ਤੋਂ ਬਾਅਦ ਵਿੱਚ ਤੋਂ, ਯਾਨੀ ਕਿ ਮੋਸਟਲੀ ਉਹ ਕਰਦਾ ਸੀਗਾ ਕੋਸ਼ਿਸ਼ ਕਿ ਕੈਮਰਾ ਤੋਂ ਬਚਿਆ ਜਾਵੇ, ਜਿਹੜੇ ਕੈਮਰੇ ਲੱਗੇ ਹੋਏ ਨੇ, ਔਰ ਵਿੱਚ ਦੀ ਨਿਕਲ ਕੇ ਉਹ ਸਿੱਧਾ ਸੈਕਟਰ 49 ਆਪਣੇ ਘਰ ਪਹੁੰਚਦਾ ਸੀਗਾ ਲੇਟ ਨਾਈਟ। ਔਰ ਇਹ ਲਗਾਤਾਰ, ਜਿਸ ਤਰ੍ਹਾਂ ਪੁਲਿਸ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਹਫ਼ਤੇ 'ਚ 2 ਜਾਂ 3 ਵਾਰੀ ਇਹ ਪੂਰੀ ਪਾਰਕਾਂ ਦੇ ਵਿੱਚ ਆਉਣਾ ਔਰ ਗਲਤ ਹਰਕਤ ਕਰਨ ਤੋਂ ਬਾਅਦ ਸਿੱਧਾ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਸਿੱਧਾ ਮੋਹਾਲੀ, ਮੋਹਾਲੀ ਤੋਂ ਬਾਅਦ ਕੈਮਰਾ ਤੋਂ ਬਸਦੇ ਉਹ ਸਿੱਧਾ ਆਪਣੇ ਘਰ ਪਹੁੰਚਦਾ ਸੀਗਾ। ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਉਹਨੇ ਕਬੂਲੀ ਹੈ ਕਿ ਕਿੱਥੇ ਕਿੱਥੇ ਫਰਵਰੀ ਦੇ ਵਿੱਚ, ਮਾਰਚ ਦੇ ਵਿੱਚ, ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਕਈ ਜਿਹੜੀ ਹੈਗੀ ਕੁੜੀਆਂ ਦੇ ਨਾਲ ਛੇੜਛਾੜ ਕੀਤੀ ਹੈ। ਹਾਲਾਂਕਿ ਕਈਆਂ ਨੇ ਰਿਪੋਰਟ ਕੀਤੀ ਹੈ, ਕਈਆਂ ਨੇ ਹਜੇ ਕੰਪਲੇਂਟ ਜਿਹੜੀ ਹੈ ਉਹ ਜਿੱਦਾਂ ਪਤਾ ਲੱਗ ਰਿਹਾ ਸਾਹਮਣੇ ਆ ਰਹੀ ਹੈ, ਲੇਕਿਨ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਸੀਗਾ। ਹਾਲਾਂਕਿ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ। ਚੰਡੀਗੜ੍ਹ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ 18 ਪੰਜਾਬ। ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਔਰ ਖੁਦ ਜਿਹੜਾ ਵੀ ਐਕਿਊਜ਼ਡ ਹੈ ਸਾਵਨ ਭੱਟੀ ਉਹਨੇ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਦੱਸਿਆ ਕਿ ਕੁੜੀ ਨਾਲ ਛੇੜਛਾੜ ਕਰਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਨ ਤੋਂ ਬਾਅਦ ਉਹ ਜਦ ਭੱਜਦਾ ਸੀਗਾ ਤਾਂ ਉਹਨੂੰ ਪਤਾ ਸੀ ਕਿ ਸਾਰੇ ਚੌਂਕ 'ਤੇ ਲਾਈਟ ਪੁਆਇੰਟ 'ਤੇ ਕੈਮਰੇ ਲੱਗੇ ਹੋਏ ਨੇ, ਇਸ ਕਰਕੇ ਉਹ ਲਾਈਟ ਪੁਆਇੰਟ ਤੋਂ ਨਹੀਂ ਨਿਕਲਦਾ ਸੀਗਾ, ਉਹ ਬਿਲਕੁਲ ਸਾਈਡ ਤੋਂ ਨਿਕਲਦਾ ਸੀਗਾ। ਅਸੀਂ ਮੌਜੂਦ ਹਾਂ ਜਿੱਥੇ ਜਿੱਥੇ ਇਹ ਸਾਰਾ ਕ੍ਰਾਈਮ ਸੀਨ ਹੋਇਆ, ਕਿਉਂਕਿ ਜਿਹੜਾ ਸਾਵਨ ਭੱਟੀ ਹੈ ਉਹਨੂੰ ਪਤਾ ਸੀਗਾ ਕਿ ਇਸ ਚੌਂਕ 'ਤੇ ਕੈਮਰੇ ਲੱਗੇ ਹੋਏ ਨੇ, ਇਸ ਕਰਕੇ ਚੌਂਕ 'ਤੇ ਨਾ ਹੋ ਕੇ ਬਿਲਕੁਲ ਸਾਈਡ 'ਤੇ, ਯਾਨੀ ਕਿ ਕੋਈ ਸਾਈਕਲ ਟਰੈਕ 'ਤੇ ਐਕਟਿਵਾ ਚੜਾ ਕੇ ਲੈ ਜਾਂਦਾ ਸੀ ਜਾਂ ਫਿਰ ਉਹ ਬਿਲਕੁਲ ਸਾਈਡ 'ਤੇ ਐਕਟਿਵਾ ਚੜਾ ਕੇ ਉਹ ਲੈ ਜਾਂਦਾ ਸੀਗਾ ਕਿ ਕੈਮਰੇ 'ਤੇ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਦੀ ਨਾ ਆਏ ਜਾਂ ਕੈਪਚਰ ਨਾ ਹੋ ਜਾਵੇ, ਕਿਉਂਕਿ ਉਹਨੂੰ ਪਤਾ ਸੀਗਾ ਕਿ ਜਿਸ ਤਰ੍ਹਾਂ ਦੀ ਹਰਕਤ, ਜਿਸ ਤਰ੍ਹਾਂ ਦੀ ਗੰਦੀ ਹਰਕਤ ਉਹ ਹਵਸ ਦੀ ਜਿਹੜੀ ਇਸ ਤਰ੍ਹਾਂ ਦੀ ਹਰਕਤ ਆ ਕਰ ਰਿਹਾ ਕਿ ਜੇਕਰ ਉਹ ਫੜਿਆ ਗਿਆ ਤਾਂ ਕਾਫੀ ਜਿਹੜਾ ਹੋ ਸਕਦਾ। ਔਰ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ, ਨਾ ਆਪਣੇ ਕੋਲ ਕੋਈ ਮੋਬਾਈਲ ਰੱਖਣਾ, ਨੰਬਰ ਪਲੇਟ 'ਤੇ ਪੂਰਾ ਛੁਪਾ ਕੇ ਰੱਖਣਾ, ਔਰ ਕੈਮਰੇ ਜਿੰਨੇ ਵੀ ਸੀ ਚੰਡੀਗੜ੍ਹ ਦੇ ਵਿੱਚ ਹਾਈਟੈਕ ਕੈਮਰੇ ਲੱਗੇ ਹੋਏ ਨੇ, ਔਰ ਕੈਮਰਾ ਤੋਂ ਬਚਾਵ ਕਰਦਾ ਸੀਗਾ, ਯਾਨੀ ਕਿ ਕੈਮਰੇ ਦੇ ਸਾਹਮਣੇ ਆਪਣੀ ਐਕਟਿਵਾ ਨਹੀਂ ਚਲਾਉਂਦਾ ਸੀਗਾ, ਬਿਲਕੁਲ ਸਾਈਡ 'ਤੇ ਹੋ ਕੇ ਜਾਂ ਸਾਈਕਲ ਟਰੈਕ 'ਤੇ ਲਾ ਕੇ ਉਹ ਕੈਮਰੇ ਨੂੰ ਬਸਦਾ ਸਿੱਧਾ ਆਪਣੇ ਘਰ ਨਹੀਂ ਜਾਂਦਾ ਸੀਗਾ। ਸੈਕਟਰ 49 ਦਾ ਰਹਿਣ ਵਾਲਾ, ਆਪਣੇ ਘਰ ਨਹੀਂ ਜਾਂਦਾ ਸੀਗਾ, ਸਿੱਧਾ ਮੋਹਾਲੀ ਜਾਂਦਾ ਸੀਗਾ। ਮੋਹਾਲੀ ਥੋੜ੍ਹੀ ਦੇਰ ਘੁੰਮ ਕੇ ਉਸ ਤੋਂ ਬਾਅਦ ਘੰਟਾ ਦੇਰ ਲਾ ਕੇ ਉਸ ਤੋਂ ਬਾਅਦ ਵਿੱਚ ਤੋਂ, ਯਾਨੀ ਕਿ ਮੋਸਟਲੀ ਉਹ ਕਰਦਾ ਸੀਗਾ ਕੋਸ਼ਿਸ਼ ਕਿ ਕੈਮਰਾ ਤੋਂ ਬਚਿਆ ਜਾਵੇ, ਜਿਹੜੇ ਕੈਮਰੇ ਲੱਗੇ ਹੋਏ ਨੇ, ਔਰ ਵਿੱਚ ਦੀ ਨਿਕਲ ਕੇ ਉਹ ਸਿੱਧਾ ਸੈਕਟਰ 49 ਆਪਣੇ ਘਰ ਪਹੁੰਚਦਾ ਸੀਗਾ ਲੇਟ ਨਾਈਟ। ਔਰ ਇਹ ਲਗਾਤਾਰ, ਜਿਸ ਤਰ੍ਹਾਂ ਪੁਲਿਸ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਹਫ਼ਤੇ 'ਚ 2 ਜਾਂ 3 ਵਾਰੀ
ਇਹ ਪੂਰੀ ਪਾਰਕਾਂ ਦੇ ਵਿੱਚ ਆਉਣਾ ਔਰ ਗਲਤ ਹਰਕਤ ਕਰਨ ਤੋਂ ਬਾਅਦ ਸਿੱਧਾ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਸਿੱਧਾ ਮੋਹਾਲੀ ਤੋਂ ਬਾਅਦ ਕੈਮਰਾ ਤੋਂ ਬਸਦੇ ਉਹ ਸਿੱਧਾ ਆਪਣੇ ਘਰ ਪਹੁੰਚਦਾ ਸੀਗਾ। ਇਨੀਸ਼ਲੀ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਉਹਨੇ ਕਬੂਲੀ ਹੈ ਕਿ ਕਿੱਥੇ ਕਿੱਥੇ ਫਰਵਰੀ ਦੇ ਵਿੱਚ, ਮਾਰਚ ਦੇ ਵਿੱਚ, ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਕਈ ਜਿਹੜੀ ਹੈਗੀ ਕੁੜੀਆਂ ਦੇ ਨਾਲ ਛੇੜਛਾੜ ਕੀਤੀ ਹੈ। ਹਾਲਾਂਕਿ ਕਈਆਂ ਨੇ ਰਿਪੋਰਟ ਕੀਤੀ ਹੈ, ਕਈਆਂ ਨੇ ਹਜੇ ਕੰਪਲੇਂਟ ਜਿਹੜੀ ਹੈ ਉਹ ਜਿੱਦਾਂ ਜਿੱਦਾਂ ਪਤਾ ਲੱਗ ਰਿਹਾ ਸਾਹਮਣੇ ਆ ਰਹੀ ਹੈ, ਲੇਕਿਨ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਸੀਗਾ। ਹਾਲਾਂਕਿ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ। ਚੰਡੀਗੜ੍ਹ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ 18।